बहुत निंदनयोग आ कि जेडे साडे तख्तां ते जथेदार आ वो साडी कौम लई हमेशा सत्कारयोग रहे आ। साडे तख्त बड़े जिथों सानूं सेध मिलदी जिंदगी दी। ये इन्हां दी सिर्फ एक बुखलाहट दा नतीजा है। इहो जे बंदियां तों जे तुसीं एडे कौम दे जथेदार ही पिछां हट गए ते फिर मेरे ख्याल बाकी आम आदमी दा की बणूगा। ये भी इन्हां दा ही कीता होया है पहलां तों, जिहदे करके ये अज इस स्थिति दे जिथे पहुँचे हैं ना, इस इन्हां दा ही है, उस दा इन्हां नूं हुण फल मिल रहा है जो इन्होंने पहलां कीता है। कोई निजम जिहड़े ना कोई दोबारा बनाए जाने चाहिए। ये नहीं कि कदों मर्जी कोई उन्होंने उत्थे ले आंदा जावे, जदों मर्जी उन्होंने शाम नूं पता ना होवे सवेरे उन्होंने हटा दिता जावे। ये की साबित की करना चाहुंदा है अकाली दल? सत श्रीकाल जी, तुसीं देख रहे हो D5 चैनल पंजाबी। विरसा सिंह वलटोहा जिहड़े कि अकाली दल दे आगू है ने, उन्हां दीआं जो पिछले दिन टिप्पणियां आईआं खास करके जथेदार साहिबानां नूं लै के, तख्तां दे जथेदार साहिबानां नूं लै के, और उस दे नाल ही जिहड़ी जिस तरीके दे नाल तख्त साहिबानां ने उन्हां दे बारे फैसला कीता, वह लगातार चर्चा दा विषय बने हुए ने। पर तुहानूं दस दईए कि अज इत्थे मैंबर ऑफ पार्लीमेंट जिहड़े ने सरबजीत खालसा ते अमृतपाल भाई अमृतपाल MP ने जिहड़े उन्हां दे खडूर साहब तो उन्हां दे फादर तरसेम सिंह जिहड़े सी ओह आए सीगे ते उन्हां नाल गलबात होई है। ते उन्हां दा यही कहना हैगा कि तख्तां दे नाल इस तरीके दे नाल जिहड़ी हैगी है किसी नूं भी आडा नहीं लैणा चाहीदा या उस दे खिलाफत विच या इस तरीके दीआं टिप्पणियां जिहड़ियां नहीं आणियां चाहीदियां। पर जे गल करिए मैंबर ऑफ पार्लीमेंट जिहड़े सरबजीत खालसा ने, उन्होंने खास तौर पर इस गल नूं कहा कि जिस तरीके दीआं गल्लां हो रही ने वो सिख कौम दे लई बिल्कुल भी ठीक नहीं ने। ते उन्होंने कहा कि इस तरीके दीआं जिहड़े आपस तकरार चल रही है, इस दे नाल यह पता लगता है कि किसी भी तरीके दे नाल जिहड़े लोगों ने इस तरीके दीआं टिप्पणियां कीतियां, खास तौर पर उन्होंने जिहड़ा इशारा सी ओह विरसा सिंह वलटोहा वाल सीगा। उन्होंने कहा कि वलटोहा हुणां ने यह ध्यान नहीं रख्या कि जथेदार जिहड़े ने वो तख्तां दे जथेदार ने, ते उन्हां दी अपना एक गरिमा हैगी उत्थे गल करन दी, उन्हां दा अपना एक पूरे तरीके दे नाल जिहड़ा हैगा वो एक उन्हां दा अपना एक अहुदा हैगा, उस अहुदे दे लई इह जिहियां कोई भी टिप्पणियां करना, खास करके परिवार तक पहुँचना या फिर उन्हां ते निजी किसी भी तरीके दी टिप्पणी करना जिहड़ा वो शोभा नहीं दिंदा। उन्होंने कहा इस तरीके दी टिप्पणी करना सिखी ते खास करके गुरुआं दी जिहड़ी मर्यादा हैगी है उसनूं लंघण दे बराबर हैगा। अज इह गलबात जिहड़ी है सरबजीत खालसा हुणां ने साडे नाल कीती है, आओ सुणदे हां उन्होंने होर की कुछ कहा। ज्ञानी रघुवीर सिंह जी ते किंतु परंतू ते भाई हरप्रीत सिंह जी ते जथेदार जी ते, क्योंकि पहला इन्हां ने रघुवीर सिंह जी बारे भी किया है बई ये RSS या BJP नाल रले ने। देखो जे आपां अकाल तख्त साहिब उहदा सीधा मतलब है कि आपां 6वें पातशाह ते किंतु परंतू करते, ये बहुत माड़ी गल है। जे ये इन्हां दी सिर्फ एक बुखलाहट का नतीजा है जो ये हो रहा है, ये भी इन्हां दा ही कीता होया है पहलां तों, जिहदे करके ये अज इस स्थिति दे जिथे पहुँचे हैं ना, इस इन्हां दा ही है, उस दा इन्हां नूं हुण फल मिल रहा है जो इन्होंने पहलां कीता है। ते हुण जो भी ये साडे भाई साहब हरप्रीत सिंह जी ते भी लाए हैं जथेदार जी ते, उन्हां दे निजी भी फैमिली ते भी, मैं नहीं समझदा भी इस तो माड़ा कुछ हो सकता है। धियां बारे भी उही भी उस तो माड़ा नहीं कुछ भी हो सकता। ये की साबित की करना चाहुंदा है अकाली दल ये इल्जाम ला के? खालसा जी जिहड़ा जिथे तक खास करके गल करिए जे गुरु साहिबाना की गल करिए, तो उन्होंने खास करके सिक्खी की जिहड़ी होंद की यह कि जात पात हर चीज़ गुरुद्वारिआं की जिहड़ी बार बार गल की जाती है कि वक् वक् ने, शमशान घाटा की गल की जाती है अजे तक एक नहीं हुए, उसके बाद फिर तो और खास करके तख्त के जिहड़े जथेदार बारे उन्होंने इदा की गल। और दूसरी गल धर्म की गल राजनीति MP सॉरी जिहड़ी गल की गई है कि BJP और सारी चीज़ा जिहड़ियां कही गई हैं, तुहानूं की लगता कि निगार बहुत ज़्यादा है जी? असल गल ये जिहड़ा निगार है ये शुरू ही अकाली दल तो होया है।
ਇਹਨਾਂ ਨੇ ਕਦੇ ਜਥੇਦਾਰ ਸਾਹਿਬ ਨੂੰ ਜਥੇਦਾਰ ਸਮਝਿਆ ਹੀ ਨਹੀਂ। ਇਹ ਲਿਫਾਫੇ 'ਚੋਂ ਕੱਢਦੇ ਸੀ ਅਤੇ ਲਾ ਦਿੰਦੇ ਸੀ, ਜਦੋਂ ਇਹਨਾਂ ਦਾ ਜੀ ਕਰਦਾ ਸੀ ਉਦੋਂ ਹੀ ਬਦਲ ਦਿੰਦੇ ਸੀ। ਪਰ ਹੁਣ ਸਮਾਂ ਹੋਰ ਹੈ, ਅੱਜ ਦੇ ਜਿਹੜੀ ਕੌਮ ਹੈ ਉਹ ਜਾਗ ਚੁੱਕੀ ਹੈ ਅਤੇ ਅਸੀਂ ਹੁਣ ਕੌਮ ਸਿਰਫ ਜਥੇਦਾਰ ਸਾਹਿਬ ਵੱਲ ਹੀ ਦੇਖਦੀ ਪਈ ਹੈ ਕਿ ਇਹ ਕੀ ਫੈਸਲਾ ਲੈਣ ਅਤੇ ਇਹਨਾਂ ਨੂੰ ਵੱਧ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਸਾਰਿਆਂ ਨੂੰ ਹੀ, ਜਿੰਨੇ ਵੀ ਦੋਸ਼ੀ ਹੈ। ਇਕੱਲਾ ਇਹ ਨਹੀਂ, ਅਕਾਲੀ ਦਲ ਦੇ ਵਿੱਚ ਜਿੰਨੇ ਵੀ ਦੋਸ਼ੀ ਸੀ, ਸੱਚੇ ਸੌਦੇ ਦੇ ਡੇਰੇ ਵਾਲੇ ਅਤੇ ਹੋਰ ਵੀ ਜਿੰਨੇ ਵੀ ਹੈ, ਇਹਨਾਂ ਨੂੰ ਸਾਰਿਆਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਮੈਂ ਤਾਂ ਇਹ ਕਹਿੰਦਾ। ਇਹਦੇ ਨਾਲ ਹੀ ਤੁਸੀਂ ਕਿਹਾ ਕਿ ਜਥੇਦਾਰ ਸਾਹਿਬ ਦੇ ਵੱਲ ਸਾਰੀ ਕੌਮ ਆ ਜਿਹੜੀ ਉਹ ਵੇਖ ਰਹੀ ਹੈ, ਪਰ ਜਥੇਦਾਰ ਸਾਹਿਬ ਨੇ ਤਾਂ ਕੱਲ੍ਹ ਗਿਆਨੀ ਰਘਵੀਰ ਸਿੰਘ ਹੋਰਾਂ ਨੇ ਇਹ ਗੱਲ ਆਖੀ ਕਿ ਜੇ ਅਸਤੀਫਾ ਮਨਜ਼ੂਰ ਕੀਤਾ ਗਿਆ ਹਰਪ੍ਰੀਤ ਸਿੰਘ ਹੋਰਾਂ ਦਾ ਤਾਂ ਫਿਰ ਜਿਹੜੇ ਬਾਕੀ ਜਥੇਦਾਰ ਨੇ ਉਹ ਵੀ ਵਾਰੀ ਵਾਰੀ ਅਸਤੀਫੇ। ਨਹੀਂ ਜੀ, ਨਹੀਂ ਮਨਜ਼ੂਰ ਨਹੀਂ ਕੀਤਾ, ਉਹ ਤਾਂ ਉਹਨਾਂ ਨੇ ਉਦੋਂ ਹੀ ਰਿਜੈਕਟ ਕਰਤਾ। ਇਹ ਬਹੁਤ ਚੰਗਾ ਕੀਤਾ ਉਹਨਾਂ ਨੇ। ਹਾਂ, ਜਥੇਦਾਰ ਸਾਹਿਬ ਹੁਣ ਅੱਗੇ ਵੀ ਦੇਖਣ ਕੁਛ ਬਈ, ਜੋ ਇਹ ਦੇਖੋ ਉਹ ਤਾਂ ਅਕਾਲੀ ਦਲ 'ਚੋਂ ਕੱਢਣ ਦਾ ਤਾਂ ਲੈਦਾ ਸੀ, ਹੁਣ ਉਸ ਤੋਂ ਬਾਅਦ ਉਹਦੇ 'ਚ ਬਖਲਾਹਟ ਆ ਗਈ, ਉਹ ਇਹ ਸੋਚਦਾ ਵੀ ਇਸ ਤੋਂ ਮਾੜਾ ਮੇਰੇ ਨਾਲ ਕੀ ਹੋ ਸਕਦਾ ਹੈ, ਵੀ 10 ਸਾਲ ਲਈ ਤਾਂ ਮੈਨੂੰ ਕੱਢਤਾ, ਬੁਖਲਾਹਟ ਹੈ ਜੀ ਵੀ ਮੈਨੂੰ ਕੱਢ ਕਿਉਂ ਦਿੱਤਾ, ਕਢਵਾ ਕਿਉਂ ਦਿੱਤਾ। ਜੇ ਇਹਨਾਂ ਦੀਆਂ ਹਰਕਤਾਂ ਸ਼ੁਰੂ ਤੋਂ ਹੀ ਇਹੋ ਜਿਹੀਆਂ ਹੈ ਤਾਂ ਹੀ ਸਜ਼ਾ ਮਿਲੀ ਹੈ ਨਾ। ਹੁਣ ਇਹੀ ਤਾਂ ਸਾਰੀਆਂ ਗੱਲਾਂ ਸੋਚਣ ਵਾਲੀਆਂ ਹੈ ਜੀ, ਕਿਉਂਕਿ ਮੈਂ ਨਾ ਤੁਹਾਨੂੰ ਫਿਰ ਜਿਵੇਂ ਪਹਿਲਾਂ ਕਿਹਾ ਹੈ, ਇਹਨਾਂ ਦੇ ਨਾ ਮਨਾ ਚਕਾਲ ਤੱਕ ਸਾਹਿਬ ਦੇ ਜਥੇਦਾਰਾਂ ਦਾ ਸਤਿਕਾਰ ਹੀ ਨਹੀਂ ਹੈ। ਤੁਸੀਂ ਇਹਨਾਂ ਦੀ ਬੋਲੀ ਸੁਣ ਲਓ ਅਤੇ ਹੋਰ ਕਿਸੇ ਨਿਮਾਣੇ ਸਿੱਖ ਦੀ ਸੁਣ ਲਓ, ਉਹਨਾਂ ਦਾ ਮਨ ਦੇ ਵਿੱਚ ਕਿੰਨਾ ਰਿਸਪੈਕਟ ਹੈ ਜਥੇਦਾਰ ਵਾਸਤੇ, ਅਕਾਲ ਤਖਤ ਸਾਹਿਬ ਦੇ। ਪਰ ਮੈਂ ਨਹੀਂ ਸਮਝਦਾ ਵੀ ਇਹਨਾਂ ਦੇ ਮਨਾਂ ਦੇ ਵਿੱਚ ਕੋਈ ਸਤਿਕਾਰ ਹੈ। ਨਹੀਂ, ਉਹ ਤਾਂ ਜੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਉਚਿਤ ਸਮਝਣ, ਸਹੀ ਸਮਝਣ, ਉਹ ਹੋਵੇ, ਪਰ ਅਸੀਂ ਮੇਰਾ ਰੋਮ ਰੋਮ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ। ਉਹਦੀ ਅਸੀਂ ਸਖਤ ਸਿਰਦ ਸ਼ਬਦਾਂ 'ਚ ਨਿੰਦਾ ਕਰਦੇ ਹਾਂ ਜੀ, ਬਹੁਤ ਨਿੰਦਣਯੋਗ ਆ ਕਿ ਜਿਹੜੇ ਸਾਡੇ ਤਖਤਾਂ ਦੇ ਜਥੇਦਾਰ ਆ ਉਹ ਸਾਡੀ ਕੌਮ ਲਈ ਹਮੇਸ਼ਾ ਸਤਿਕਾਰਯੋਗ ਰਹੇ ਆ, ਸਾਡੇ ਤਖਤ ਬੜੇ ਜਿੱਥੋਂ ਸਾਨੂੰ ਸੇਧ ਮਿਲਦੀ ਜ਼ਿੰਦਗੀ ਦੀ, ਅਤੇ ਉਹਨਾਂ ਦੇ ਬਾਰੇ ਕੋਈ ਵੀ ਜਿਹੜਾ ਅਪਮਾਨ ਸ਼ਬਦ ਕੋਈ ਵੀ ਸਿੱਖ ਸੁਣ ਕੇ ਰਾਜੀ ਨਹੀਂ। ਇਸ ਕਰਕੇ ਜੋ ਉਹਨਾਂ ਨੇ ਹਰਕਤ ਕੀਤੀ ਉਹਦੀ ਅਸੀਂ ਸਖਤ ਸ਼ਬਦਾਂ 'ਚ ਨਿੰਦਾ ਕਰਦੇ ਹਾਂ, ਅਤੇ ਗਿਆਨੀ ਹਰਪ੍ਰੀਤ ਸਿੰਘ ਹੋਣਾ ਦੀ ਅਸੀਂ ਉਹਨਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਇਹੋ ਜਿਹੇ ਬੰਦਿਆਂ ਤੋਂ ਜੇ ਤੁਸੀਂ ਐਡੇ ਕੌਮ ਦੇ ਜਥੇਦਾਰ ਹੀ ਪਿਛਾਂ ਹਟ ਗਏ ਤਾਂ ਫਿਰ ਮੇਰੇ ਖਿਆਲ ਬਾਕੀ ਆਮ ਆਦਮੀ ਦਾ ਕੀ ਬਣੂਗਾ। ਇਹ ਜੋ ਉਹਨਾਂ ਨੇ ਉਹਨਾਂ ਦੀ ਪਰਿਵਾਰ ਦੇ ਉੱਪਰ ਟਿੱਪਣੀਆਂ ਕੀਤੀਆਂ ਉਹਦੀ ਬੜੀ ਨਿੰਦਾ ਕੀਤੀ ਜਾਂਦੀ, ਅਸੀਂ ਹਰਪ੍ਰੀਤ ਸਿੰਘ ਹੋਣਾ ਨੂੰ ਬੇਨਤੀ ਕਰਦੇ ਹਾਂ ਕਿ ਉਹ ਆਪਣੇ ਅਹੁਦੇ 'ਤੇ ਬਰਕਰਾਰ ਰਹਿਣ ਅਤੇ ਕੌਮ ਦੀ ਅਗਵਾਈ ਕਰਨ, ਅਤੇ ਡਟ ਕੇ ਇਹੋ ਜਿਹੜੇ ਅਨਸਰ ਆ ਜਿਹੜੇ ਇਹ ਸਿੱਖੀ ਨੂੰ ਢਾਹ ਲਾਉਣ ਵਾਲੇ ਆ ਉਹਨਾਂ ਦੇ ਖਿਲਾਫ਼ ਡਟ ਕੇ ਜਿਹੜੀ ਕਿ ਆਪਣੀ ਜੰਗ ਜਾਰੀ ਰੱਖਣ। ਪੂਰੀ ਅਕਾਲੀ ਆਪਣੇ ਆਪ ਨੂੰ ਅਕਾਲੀਆਂ ਦਾ ਫਰਜ਼ ਸੀ ਇਹ ਸਾਰੀਆਂ ਚੀਜ਼ਾਂ ਨੂੰ ਉਹਨਾਂ ਦੀ ਆਨ ਸ਼ਾਨ ਨੂੰ ਬਾਹਰ ਰੱਖਣਾ, ਜੇ ਉਹ ਹੀ ਇਸ ਚੀਜ਼ਾਂ ਦੀ ਅਨਰਾਦਰੀ ਕਰਨ ਲੱਗ ਪਏ ਤਾਂ ਮੇਰਾ ਖਿਆਲ ਕਿ ਬਹੁਤ ਸ਼ਰਮ ਵਾਲੀ ਗੱਲ ਹੈ ਸਾਡੇ ਵਾਸਤੇ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਅਕਾਲੀ ਦਲ ਦੀ ਸਾਰੀ ਆਪਣੀ ਟੀਮ ਨੂੰ ਇਸ 'ਤੇ ਦੁਬਾਰਾ ਵਿਚਾਰ ਕਰਕੇ ਇਹਨਾਂ ਚੀਜ਼ਾਂ 'ਤੇ, ਪਹਿਲੀ ਗੱਲ ਤਾਂ ਸਾਰੇ ਜਥੇਦਾਰਾਂ ਕੋਲ ਮਾਫ਼ੀ ਮੰਗਣੀ ਚਾਹੀਦੀ ਆ, ਅਤੇ ਦੂਸਰਾ ਅੱਗੇ ਤੋਂ ਇਹੋ ਜਿਹੇ ਪ੍ਰਣ ਕੀਤਾ ਜਾਣਾ ਚਾਹੀਦਾ ਕਿ ਕੋਈ ਵੀ ਉਹ ਜਥੇਦਾਰਾਂ ਦੇ ਖਿਲਾਫ਼ ਜਿਹੜੀ ਕੋਈ ਗੱਲਬਾਤ ਨਹੀਂ ਹੋਣੀ ਚਾਹੀਦੀ। ਇਹ ਜੀ ਇਹ ਬਹੁਤ ਗਲਤ ਰੁਝਾਨ ਆ, ਅਸੀਂ ਤਾਂ ਇਹ ਕਹਿ ਰਹੇ ਕਿ ਜਥੇਦਾਰਾਂ ਦਾ ਜਿਹੜਾ ਸਿਸਟਮ ਆ ਉਹਨੂੰ ਉਹਨਾਂ ਦੀ ਨਿਯੁਕਤੀ ਉਹਨਾਂ ਦੀ ਜਿਹੜੀ ਸੇਵਾ ਮੁਕਤੀ ਆ ਉਹਦਾ ਵੀ ਵਾਸਤੇ ਕੋਈ ਨਿਯਮ ਜਿਹੜੇ ਨਾ ਕੋਈ ਦੁਬਾਰਾ ਬਣਾਏ ਜਾਣੇ ਚਾਹੀਦੇ। ਇਹ ਨਹੀਂ ਕਿ ਕਦੋਂ ਮਰਜ਼ੀ ਕੋਈ ਉਹਨਾਂ ਨੂੰ ਉੱਥੇ ਲਿਆਂਦਾ ਜਾਵੇ, ਜਦੋਂ ਮਰਜ਼ੀ ਉਹਨਾਂ ਨੂੰ ਸ਼ਾਮ ਨੂੰ ਪਤਾ ਨਾ ਹੋਵੇ ਸਵੇਰੇ ਉਹਨਾਂ ਨੂੰ ਉਠਾ ਦਿੱਤਾ ਜਾਵੇ, ਜਾਂ ਉਹ ਸਾਰਾ ਕੁਛ ਦੁਬਾਰਾ ਇਹਦੇ ਵਾਸਤੇ ਬਹੁਤ ਵੱਡੇ ਸੁਧਾਰ ਦੀ ਲੋੜ ਵੀ ਆ। ਅਤੇ ਇਸ ਕਰਕੇ ਅਸੀਂ ਉਹਨਾਂ ਨੂੰ ਕਹਿੰਦੇ ਕਿ ਉਹਨਾਂ ਨੇ ਜਥੇਦਾਰ ਦਾ ਜਿਹੜਾ ਰੁਤਬਾ ਬੜਾ ਵੱਡਾ ਸੀਗਾ ਅਤੇ ਬੜੇ ਬੜੇ ਮਹਾਰਾਜੇ ਵੀ ਜਥੇਦਾਰ ਦੇ ਸਾਹਮਣੇ ਝੁਕਦੇ ਰਹੇ ਆ, ਅਤੇ ਉਸ ਚੀਜ਼ ਦੇ ਸਾਹਮਣੇ ਮੇਰਾ ਖਿਆਲ ਹੈ ਕਿ ਜਿਹੜਾ ਆਕਣ ਵਾਲਾ ਉਹਨੂੰ ਗੁਰੂ ਮਹਾਰਾਜ ਵੀ ਨਹੀਂ ਬਖਸ਼ਣਗੇ। ਅਤੇ ਇਸ ਕਰਕੇ ਇਹ ਸਾਰਿਆਂ ਨੂੰ ਆਪਣੇ ਅੰਦਰ ਝਾਤੀ ਮਾਰਨੀ ਚਾਹੀਦੀ ਹੈ, ਉਹਦੀ ਆਨ ਸ਼ਾਨ ਨੂੰ ਸਾਡੇ ਸਾਰਿਆਂ ਲਈ ਸਭ ਤੋਂ ਸਾਡਾ ਪਹਿਲਾ ਮਸਲਾ, ਬਾਕੀ ਉਹ ਉਹਨਾਂ ਅਕਾਲ ਤਖਤ ਦੀ ਜਾਂ ਤਖਤਾਂ ਦੀ ਆਨ ਸ਼ਾਨ ਜਥੇਦਾਰਾਂ ਦਾ ਸਤਿਕਾਰ ਉਹ ਸਾਡੀ ਕੌਮ ਲਈ ਬਹੁਤ ਵੱਡਾ ਜ਼ਰੂਰੀ ਹੈ। ਨਹੀਂ ਇਹ ਜੀ ਹੁਣ ਜਥੇਦਾਰ ਸਾਹਿਬ ਬਹੁਤ ਸਰਮੌਰ ਆ, ਉਹ ਹੀ ਇਹਦੇ ਵਾਸਤੇ ਫੈਸਲਾ ਲੈ ਸਕਦੇ ਕਿ ਕੀ ਕਾਰਵਾਈ ਹੋਣੀ ਚਾਹੀਦੀ।
ਸੀ ਪਰ ਅਸੀਂ ਆਪਣੇ ਵੱਲੋਂ ਇਹਦੀ ਬਹੁਤ ਨਿੰਦਾ ਕਰਦੇ ਹਾਂ ਕਿ ਬਹੁਤ ਗਲਤ ਹਰਕਤ ਆ ਕੋਈ ਕਿਸੇ ਬੰਦੇ ਨੂੰ ਵੀ ਇਹੋ ਜਿਹੀ ਚੀਜ਼ ਕਰਨ ਦੀ ਇਜਾਜ਼ਤ ਨਹੀਂ ਹੋਣੀ ਚਾਹੀਦੀ ਇਹਦੇ ਚੀਜ਼ ਜੀ ਅਸੀਂ ਉਹਨਾਂ ਦੇ ਪਰਿਵਾਰ ਨਾਲ ਤਹਿ ਦਿਲ ਤੋਂ ਹਮਦਰਦੀ ਪ੍ਰਗਟ ਕਰਦੇ ਹਾਂ ਸਾਨੂੰ ਬਹੁਤ ਅਫਸੋਸ ਹੈ ਉਸ ਕਤਲ ਦਾ ਪਰ ਅਸੀਂ ਇਹ ਕਹਿੰਦੇ ਹਾਂ ਕਿ ਪ੍ਰਸ਼ਾਸਨ ਨੂੰ ਜਾਂ ਸਰਕਾਰ ਨੂੰ ਕਿਸੇ ਹਾਈ ਕੋਰਟ ਦੇ ਜੱਜ ਕੋਲੋਂ ਉਹਦੀ ਇਨਕੁਆਇਰੀ ਕਰਕੇ ਉਹ ਪੂਰਾ ਜੋ ਵੀ ਕਾਤਲ ਆ ਉਹਨਾਂ ਨੂੰ ਸਾਹਮਣੇ ਲਿਆਂਦਾ ਜਾਵੇ ਅਤੇ ਉਹਨਾਂ ਤੋਂ ਵੱਧ ਸਜ਼ਾ ਦਿੱਤੀ ਜਾਵੇ ਅਸੀਂ ਇਹ ਇਸ ਚੀਜ਼ ਦੇ ਇਹ ਮਾਸਟਰ ਮਾਈਂਡ ਕੋਈ ਵੀ ਹੈ ਉਹਨੂੰ ਬਾਹਰ ਲਿਆਂਦਾ ਜਾਣਾ ਚਾਹੀਦਾ ਨਹੀਂ ਇਹ ਚੀਜ਼ਾਂ ਦੋਸ਼ ਲਾਉਣੇ ਜਾਂ ਕੋਈ ਵੀ ਕਰਨੀ ਜਾਂ ਹੋ ਸਕਦਾ ਕਿਸੇ ਸ਼ੱਕ ਦੇ ਆਧਾਰ 'ਤੇ ਕੋਈ ਕਈ ਬੰਦਾ ਕਈ ਚੀਜ਼ਾਂ ਸੋਚਦਾ ਪਰ ਉਹ ਹੁੰਦੀਆਂ ਨਹੀਂ ਕਿਸੇ ਵੇਲੇ ਕਈ ਵਾਰ ਹੋ ਸਕਦਾ ਕਿ ਪਤਾ ਨਹੀਂ ਇਹ ਨੈਰੇਟਿਵ ਅੰਮ੍ਰਿਤਪਾਲ ਨੂੰ ਜਿੱਦਾਂ ਪਿਛਲੇ ਥੋੜ੍ਹੇ ਦਿਨ ਪਹਿਲਾਂ ਉਹ ਭਗਵੰਤ ਮਾਨ ਜੀ ਨੇ ਵੀ ਕਿਹਾ ਸੀ ਕਿ ਮੈਨੂੰ ਖਤਰਾ ਹੈ ਅਤੇ ਇਹੋ ਜਿਹਾ ਮੇਰਾ ਖਿਆਲ ਹੈ ਕੋਈ ਸ਼ਾਇਦ ਹੋ ਸਕਦਾ ਕਿ ਉਹਨਾਂ ਨੂੰ ਜ਼ਿਆਦਾ ਟਾਈਮ ਅੰਦਰ ਰੱਖਣ ਲਈ ਕੋਈ ਏਜੰਸੀਆਂ ਦੀ ਕਿਸੇ ਵੱਡੀ ਕੋਈ ਚਾਲ ਹੋ ਸਕਦੀ ਆ ਇਸ ਕਰਕੇ ਅਸੀਂ ਕਹਿੰਦੇ ਕਿ ਉਹਨੂੰ ਪੂਰਾ ਬੇਪਰਦਾ ਕੀਤਾ ਜਾਣਾ ਚਾਹੀਦਾ ਉਸ ਵਾਸਤੇ ਨਹੀਂ ਮੇਰਾ ਖਿਆਲ ਹੈ ਕਿ ਜੋ ਅਕਾਲੀ ਦਲ ਦੀ ਹਾਲਤ ਹੋਈ ਉਹਦੇ ਵਾਸਤੇ ਅਕਾਲੀ ਦਲ ਖੁਦ ਹੀ ਜ਼ਿੰਮੇਦਾਰ ਹੈ ਇਹ ਜਿਹੜੀਆਂ ਚੀਜ਼ਾਂ ਜਿਹੜੀਆਂ ਨਾ ਕਿ ਉਹਨਾਂ ਨੇ ਇਹੋ ਜਿਹੇ ਹਾਲਾਤ ਉਹਨਾਂ ਦੇ ਪੈਦਾ ਕੀਤੇ ਬੀਜੇਪੀ RSS ਨਾਲ ਉਹਨਾਂ ਸਭ ਤੋਂ ਪਹਿਲਾਂ ਤਾਂ ਉਹਨਾਂ ਦਾ ਹੀ ਗੱਠਜੋੜ ਰਿਹਾ ਜੀ ਬੜੇ ਸਾਲ ਉਹਨਾਂ ਇਕੱਠੀਆਂ ਸਰਕਾਰਾਂ ਚਲਾਈਆਂ ਸਭ ਕੁਛ ਕੀਤਾ ਹੁਣ ਦੂਜਿਆਂ 'ਤੇ ਦੋਸ਼ ਲਾਉਣੇ ਮੇਰਾ ਖਿਆਲ ਹੈ ਕੋਈ ਹੁਣ ਅੱਜ ਦੀ ਡੇਟ 'ਚ ਸਭ ਲੋਕ ਬਹੁਤ ਸਿਆਣੇ ਆ ਨਿਡਰ ਹਾਂ ਨਿਰਪੱਖ ਰਹਾਂਗੇ ਆਜ਼ਾਦ ਹਾਂ ਸੱਚ ਕਹਾਂਗੇ ਗੱਲ ਕਰਾਂਗੇ ਸਿਆਸੀ ਹਵਾ ਦੀ ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ ਹਰ ਮਸਲੇ 'ਤੇ ਰਹੇਗੀ ਤਿੱਖੀ ਨਜ਼ਰ ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ 'ਤੇ ਜ਼ਬਰ ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ ਕੈਨੇਡਾ ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ ਉਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ ਹਰ ਮੁੱਦੇ 'ਤੇ ਹੋਣਗੇ ਰੋਜ਼ ਚਰਚੇ ਖੋਲਾਂਗੇ ਅੰਦਰੂਨੀ ਰਾਜ਼ ਬਣਾਂਗੇ ਬੁਲੰਦ ਆਵਾਜ਼ ਖੇਡ ਸਿੱਖਿਆ ਖੇਤੀ ਦੀ ਬਾਤ ਪਾਵਾਂਗੇ ਹਰ ਪਿੰਡ ਹਰ ਸ਼ਹਿਰ ਜਾਵਾਂਗੇ ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ ਅਬ ਧਰਮ ਧਰੋਹਰ ਸੰਸਕ੍ਰਿਤੀ ਔਰ ਸਿਹਤ ਕੀ ਹੋਗੀ ਬਾਤ ਅਬ D5 ਚੈਨਲ ਹਿੰਦੀ ਵੀ ਹੋਗਾ ਸਾਥ ਕੀ ਨੇ ਸਾਡੇ ਕਾਨੂੰਨ ਫਰਜ਼ ਤੇ ਅਧਿਕਾਰ ਕੀ ਕਰਦੀ ਹੈ ਸਾਡੀ ਸਰਕਾਰ ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ D5 ਚੈਨਲ ਪੰਜਾਬੀ ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ